ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਹਰੀ ਸਿੰਘ ਜਾਚੀ ਜੀ ਦੀ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਮੈਂ ਆਪਣੀ ਕਵਿਤਾ ਸ਼ੁਰੂ ਕਰਦੀ ਹਾਂ। ਮੇਰੀ ਕਵਿਤਾ ਮਾਤਾ ਗੁਜਰੀ ਜੀ ਤੇ ਹੈ। ਮਾਂ ਗੁਜਰੀ ਸੀ ਹੋਏ ਗੁਰੂ ਦਸਵੇਂ ਦੀ ਮਾਂ ਗੁਜਰੀ ਸੀ ਹੋਏ ਗੁਰੂ ਦਸਵੇਂ ਦੀ ਮਾਂ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਮਾਂ ਗੁਜਰੀ ਸੀ ਹੋਏ ਗੁਰੂ ਦਸਵੇਂ ਦੀ ਮਾਂ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਠੰਡਾ ਬੁਰਜ ਬੜਾ ਨਾਲੇ ਸਰਦੀ ਬੜੀ ਮੀਂਹ ਪਵੇ ਛਮਾ ਛਮ ਹੇਠੋਂ ਠੰਡ ਸੀ ਚੜੀ ਚੁੰਨੀ ਪਤਲੀ ਤਿੰਨਾ ਤੇ ਚੁੰਨੀ ਪਤਲੀ ਤਿੰਨਾ ਤੇ ਕਿਤੇ ਰੋਸ਼ਨੀ ਵੀ ਨਾ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਮਾਂ ਗੁਜਰੀ ਨੇ ਲਾ ਹੱਥੀ ਆਪਸੀ ਸਜਾਏ ਰਾਤ ਧਰਮ ਦੀ ਚੁਣ ਸੀਸ ਦੇਣੇ ਸੀ ਸਿਖਾਏ ਮਾਵਾਂ ਲਈ ਮਿਸਾਲ ਮਾਵਾਂ ਲਈ ਮਿਸਾਲ ਮਾਂ ਗੁਜਰੀ ਦਾ ਨਾਮ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਮਾਂ ਗੁਜਰੀ ਦਿਲਾ ਗਏ ਨੀਹਾਂ ਚ ਚਿਨਾਏ ਪਰ ਸਿਦਕ ਤਾਂ ਵੇਖੋ ਮੂੰਹੋਂ ਨਿਕਲੀ ਨਾ ਹਾਏ ਮਾਂ ਗੁਜਰੀ ਦਿਲਾ ਗਏ ਨੀਹਾਂ ਚ ਚਿਨਾਏ ਪਰ ਸਿਦਕ ਤਾਂ ਵੇਖੋ ਮੂੰਹੋਂ ਨਿਕਲੀ ਨਾ ਹਾਏ ਮੂੰਹੋਂ ਨਿਕਲੀ ਨਾ ਹਾਏ ਤਿੰਨੋਂ ਡਰੇ ਰਤਨਾ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਮਾਂ ਗੁਜਰੀ ਸੀ ਹੋਏ ਗੁਰੂ ਦਸਵੇਂ ਦੀ ਮਾਂ ਹੈ ਮਾਵਾਂ ਲਈ ਮਿਸਾਲ ਮਾਂ ਗੁਜਰੀ ਦਾ ਨਾਮ ਰਹੋ ਜਗ ਵਿੱਚ ਉੱਚਾ ਮਾਂ ਗੁਜਰੀ ਦਾ ਨਾਮ ਵਾਹਿਗੁਰੂ।